पंजाब गुरुआं पीरां फकीरां दी धरती जिस ते मुढ समय तो ही रब ते कुदरत दी अमुल्ली मेहर रही है। इसे सूबे दी राजधानी चंडीगढ़ दे नेड़े वसया है ब्लॉक डेराबसी। चंडीगढ़ दिल्ली हाईवे ते वसे इस ब्लॉक ने पिछले कुछ समय च तरक्की दियां नवियां पलांगा पट्टियां ने जिसका सेरा जांदा है इत्थों दी पंचायत समिति दे नां जो पूरी ट्रांसपेरेंसी ते प्लानिंग नाल पिंडां दा विकास कर रही है। 1.5 लाख की आबादी वाले इस ब्लॉक च कुल 104 पिंड 97 पंचायतां ते तकरीबन 26,477 घर हन। ब्लॉक की तरक्की का बेड़ा चक्या है ब्लॉक समिति मैंबरां ने मौजूदा MLA श्री NK शर्मा जी ने अते ब्लॉक डिवेलपमेंट अफसर श्री सुरेंद्र सिंह धालीवाल जी ने जिन्हां दी मेहनत सदका डेराबसी दे पिंडां नूं तरक्की का पूरा मौका मिल रहा है। इस ब्लॉक दे पिंडां दा विकास नवीआं तकनीकां नाल हो रहा है जिस च सब तो अहम है डिजिटल मैपिंग। इसे तकनीक दा पूरा उपयोग कर पंचायत समिति डेराबसी दे पिंडां दा विकास कर रही है। साडा डेराबसी ब्लॉक पूरे पंजाब च पहला ब्लॉक आ जिथे असी पूरे पिंडां दी डिजिटलाइजेशन ब्लॉक समिति दे जिहड़े चेयरमैन मैंबर और पंचायतां दे सहयोग नाल कीती आ। इस हलके दे हरेक पिंड दा असी मास्टर प्लान तैयार किया, उहदी कंटूरिंग सर्वे करवाया, टोटल पिंडां दे जिहड़े साडे कोल मैपिंग बने हुई हैं नी किस तरह दा लैवल किस पासे आ, टोभा कित्थे आ, गली किन्नी चौड़ी आ, गली दी लंबाई किन्नी आ, किहड़ी गली कच्ची आ, किहड़ी पक्की आ, किहड़े किसान जां बकायदा उस डिजिटल मैप च हरेक पिंड दा आ। और उस दे सानूं इह लाभ होए कि हुण असीं जदों भी किसी भी पिंड नूं कोई ग्रांट दिंदे आ अकॉर्डिंग टू दैट मास्टर प्लान दिंदे आ और उहदे सार्थक नतीजे इह आ कि पिंडां च पहलां विकास आ जिहड़ा कई गलियां 20-20 साल तो बनियां ही नहीं सीगियां, कई गलियां जिहड़ियां 2-2, 3-3 वारी बनियां सी हुण तकरीबन जिहड़ी गली कच्चियां गलियां मैं कह सकदा कि डेराबसी ब्लॉक च तकरीबन 100% जिहड़े कंप्लीट होए आ। उस च बहुत सारा सहयोग ब्लॉक समिति मैंबरां दा भी रहा जिन्हां ने आप जाके सुपरवाइज कम्मां दी कीती। वधिया ढंग नाल अपनी ब्लॉक समिति पंचायत समिति सारे काम कर रही है, अच्छा कामकार कर रही है। मैं बतौर सितंबर 2014 तों ब्लॉक विकास अते पंचायत अफसर वजों सेवा निभा रहा हाँ और मैं अपना यह सुभाग मानदा हाँ कि मैनू इत्थे ब्लॉक समिति डेराबसी दे विच सेवा निभाउण दा मौका मिलिया। यह मेरा सुभाग सी कि मैनू एक बहुत ही बनी बनाई टीम मिली जिन्हां लई मैं धन्नवाद करदा अपने प्रेडिसेसर्स दा जिन्हां ने बहुत मेहनत कीती इस टीम नू क्रिएट करन दे लई। और इस नू जिस वेले मैं ज्वाइन कीता तां मैं इन्हां दे काम करन दी जज्बे नू देख के बहुत उत्साहित होया और मैनू लगा कि इन्हां नाल मिल के बहुत ही वधिया काम कीते जा सकदे हन। डेराबसी ब्लॉक अंडर आने वाले सारे पिंडां दा विकास पंचायत समिति सचज्जे ढंग नाल कर रही है। आओ गल करदे हां पिंड धर्मगढ़ दे सरपंच जी नाल। मैं पढ़े लिखे बंदियां नूं इकट्ठा कीता, उन्हां नूं तो अपने मन दी गल दसी, मैं पिंड दा विकास कराना चाहुंदा हां। ओह विचारे मेरे नाल सहयोग उन्हां ने दित्ता, मैनूं सरपंच चुणिया और मैं उदों दा ही पिंड दे विकास 'च लग्गिया हां। मैं 1 किलोमीटर दे तकरीबन नालियां गलियां बणियां आ और 36,000 वर्ग फुट ते गलियां च लेंटर पाया गया है। इन्हां 22,000 फुट नालियां बनियां आ, तकरीबन पिंड की सारी दियां नालियां उधेड़ के दोबारा पक्कियां बनाईआं गईआं तां कि पिंड च गंदगी साफ होवे, फ्लो पानी का चंगा रहे। जिथे असीं खड़े हैं मेरे होर बजुर्ग नौजवान मित्र यार दोस्त सारे पिंड दे खड़े ने, इन्हां नूं पता ही है कि इत्थे बहुत ही ज़्यादा खड्डे सी जोड़े सी, इन्हां नूं करके ते असीं अज असीं इत्थे खेड रहे हैं ते नंदा मान रहे हैं। नौजवान मुंडे साडे नाल ने। ਹਾਂਜੀ ਮਾਤਾ ਜੀ, ਇੱਥੇ ਕੀ ਹੁੰਦਾ ਸੀ ਪਹਿਲੇ? ਇੱਥੇ ਬਹੁਤ ਭਾਜੀ ਗੰਦ ਸੀ ਬਹੁਤ ਜ਼ਿਆਦਾ, ਹੁਣ ਸਾਨੂੰ ਐਂ ਲੱਗਦਾ ਵੀ ਸਾਡਾ ਇੱਥੇ ਸਾਫ਼ ਸੁਥਰਾ ਹੋਣ ਲੱਗ ਗਿਆ। ਇਹਨਾਂ ਸਾਰੇ ਪਿੰਡਾਂ ਦਾ ਵਿਕਾਸ ਦੇਖ ਕੇ ਤੇ ਲੋਕਾਂ ਦਾ ਜਜ਼ਬਾ ਦੇਖ ਕੇ ਇਹ ਅਨੁਮਾਨ ਲਗਾਉਣਾ ਸੌਖਾ ਹੈ ਕਿ ਪੰਚਾਇਤ ਸਮਿਤੀ ਕਿੰਨਾ ਵਧੀਆ ਕੰਮ ਕਰ ਰਹੀ ਹੈ ਤੇ ਪਿੰਡਾਂ ਦੇ ਲੋਕਾਂ ਦੀਆਂ ਮੁਸ਼ਕਿਲਾਂ ਦਾ ਹਰ ਹੱਲ ਕੱਢ ਰਹੀ ਹੈ। ਇਸ ਜਗ੍ਹਾ ਤੇ ਟੋਭਾ ਹੁੰਦਾ ਸੀ, ਬਹੁਤ ਡੂੰਘਾ, ਬਹੁਤ ਮਾੜਾ ਹਾਲ ਸੀ, ਸੱਪ ਘੁੰਮਦੇ ਸੀ ਵਿੱਚ ਤੇ ਨਰੇਗਾ ਸਕੀਮ ਅਧੀਨ ਇਹਨੂੰ ਭਰਿਆ ਗਿਆ, ਭਰਤ ਪਾਇਆ ਗਿਆ ਤੇ ਉਸ ਤੋਂ ਬਾਅਦ ਨਰੇਗਾ, ਤੁਸੀਂ ਦੇਖ ਰਹੇ ਹੋ ਕਿ ਨਰੇਗਾ ਦੀ ਲੇਬਰ ਲੱਗ ਰਹੀ ਹੈ ਜਿਵੇਂ ਕਿ 4 ਦੀਵਾਰੀ ਹੋ ਚੁੱਕੀ ਹੈ
ਇੱਥੇ ਡਿਵੈਲਪਮੈਂਟ ਚੱਲ ਰਹੀ ਹੈ। ਹਾਂਜੀ ਸਰਕਾਰ ਸਾਨੂੰ ਪੈਸਾ ਦੇ ਰਹੀ ਹੈ, ਸਰਕਾਰ ਦਾ ਧੰਨਵਾਦ ਹੈ ਜੀ ਸਾਨੂੰ ਬਹੁਤ ਬਹੁਤ। ਹਾਂਜੀ ਸਾਨੂੰ ਰੇਗਾ ਜ਼ਮੀਨ ਪੈਸੇ ਦੇ ਰਹੀ ਜੀ, ਬਹੁਤ ਵਧੀਆ ਕੰਮ ਚੱਲ ਰਿਹਾ ਜੀ। ਇਹ ਹੈ ਪਿੰਡ ਬਾਕਰਪੁਰ ਜੋ ਕਿ ਬਲਾਕ ਡੇਰਾਬਸੀ ਅੰਡਰ ਆਉਂਦਾ ਹੈ। ਇਹ ਪਿੰਡ ਇੱਕ ਮਾਡਰਨ ਪਿੰਡ ਹੈ ਜਿੱਥੇ ਪੱਕੀਆਂ ਸੜਕਾਂ, ਸਕੂਲ, ਪੀਣ ਵਾਲਾ ਪਾਣੀ, ਹਰ ਘਰ ਵਿੱਚ ਲੈਟਰਿੰਗ ਅਤੇ ਸਰਕਾਰ ਦੁਆਰਾ ਚਲਾਈਆਂ ਜਾ ਰਹੀਆਂ ਸਕੀਮਾਂ ਦਾ ਪੂਰਾ ਲਾਭ ਮਿਲ ਰਿਹਾ ਹੈ। ਮੈਂ ਸੁਰਮੁਖ ਸਿੰਘ, ਸਰਪੰਚ ਖੇੜੀ ਤੋਂ, ਜੋ ਕਿ ਪ੍ਰਧਾਨ ਸਰਪੰਚ ਯੂਨੀਅਨ। ਮੈਂ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਤਾਂ ਬਲਾਕ ਸੰਮਤੀ ਜਿਹੜੀ ਸਾਡੀ ਹੈ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ, ਲੋਕਾਂ 'ਚ ਬੜਾ ਜਜ਼ਬਾ ਹੈ। ਸਾਰੇ ਬਲਾਕ ਸੰਮਤੀ ਮੈਂਬਰ, ਸਾਰੇ ਸਰਪੰਚਾਂ ਦਾ, ਜਿਹੜੀ ਸਾਡੇ ਇੱਥੇ ਸਰਪੰਚਾਂ ਦੀ ਟੀਮ ਹੈ, ਸਾਰੀ ਬਹੁਤ ਵਧੀਆ ਬਣੀ ਹੋਈ ਹੈ। ਸਾਰੇ ਪਿੰਡਾਂ 'ਚ ਬਹੁਤ ਸੋਹਣਾ ਕੰਮ ਕਰ ਰਹੇ ਹੈ, ਬਹੁਤ ਪਿੰਡਾਂ 'ਚ ਵਿਕਾਸ ਦਾ ਕੰਮ ਹੋਇਆ, ਜਿਹਦੇ 'ਚ ਮੈਂ ਆਪਣੇ ਹਲਕਾ ਵਿਧਾਇਕ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਨਾ, ਜਿਨ੍ਹਾਂ ਨੇ ਵਿਕਾਸ ਦੇ ਕੰਮਾਂ 'ਚ ਬਹੁਤ ਲੋਕਾਂ, ਸਾਰੇ ਪਿੰਡਾਂ ਨੂੰ ਵੱਧ ਚੜ੍ਹ ਕੇ ਗ੍ਰਾਂਟਾਂ ਦਿੱਤੀਆਂ। ਸਾਡੇ ਪਿੰਡ ਵਿੱਚ ਬਲਾਕ ਸੰਮਤੀ ਵੱਲੋਂ ਵਧੀਆ ਕੰਮ ਕੀਤੇ ਜਾ ਰਹੇ ਨੇ, ਪੰਚਾਇਤਾਂ ਨੂੰ ਗ੍ਰਾਂਟਾਂ ਵੀ ਦਿੱਤੀਆਂ ਗਈਆਂ ਨੇ ਪਿਛਲੇ ਸਮੇਂ ਦੌਰਾਨ। ਪੰਚਾਇਤ ਸੰਮਤੀ ਔਰਤੋਂ ਕੇ ਮਾਨ ਸਨਮਾਨ ਕੀ ਰਕਸ਼ਾ ਕਰਤੇ ਹੋਏ ਉਹਨੇ ਬੁਨਿਆਦੀ ਹੱਕ ਦਿਲਵਾਨੇ ਕੇ ਲਈ ਪ੍ਰਯਾਸੋਂ ਮੇਂ ਸਫਲਤਾ ਅਰਜਿਤ ਕਰ ਚੁੱਕੀ ਹੈ। ਪੰਚਾਇਤ ਸੰਮਤੀ ਨੇ ਬਹੁਤ ਹੀ ਚੰਗੇ ਕੰਮ ਸਾਡੇ ਬਲਾਕ 'ਚ ਕਰਾਏ ਨੇ ਜੀ, ਅਤੇ ਸਾਡੇ ਪਿੰਡਾਂ ਵਿੱਚ ਵੀ ਇਹਨਾਂ ਦੇ ਸਹਿਯੋਗ ਨਾਲ ਗਲੀਆਂ ਨਾਲੀਆਂ, ਹੋਰ ਬਿਲਡਿੰਗਾਂ ਦੇ ਕੰਮ ਬਹੁਤ ਹੀ ਅੱਛੇ ਕੰਮ ਕੀਤੇ ਜਾ ਰਹੇ ਨੇ। ਬੀਡੋ ਸਾਹਿਬ ਦੀ ਯੋਗ ਅਗਵਾਈ ਹੇਠ ਬਹੁਤ ਹੀ ਵਧੀਆ ਤਰੀਕੇ ਨਾਲ ਇੱਕ ਪਰਿਵਾਰ ਦੀ ਤਰ੍ਹਾਂ ਕੰਮ ਕਰ ਰਿਹਾ ਹੈ। ਪਿੰਡਾਂ ਵਿੱਚ ਵਿਕਾਸ ਦੇ ਕੰਮਾਂ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾ ਰਿਹਾ ਹੈ, ਜਿਸ ਦੇ ਤਹਿਤ ਸਾਰੇ ਪਿੰਡਾਂ ਵਿੱਚ ਡਿਜੀਟਲ ਮੈਪ ਤਿਆਰ ਕਰਵਾਏ ਜਾ ਰਹੇ ਹਨ। ਗਰੀਬ ਲੋਕਾਂ ਦਾ ਜੀਵਨ ਪੱਧਰ ਉੱਚਾ ਚੁੱਕਣ ਲਈ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਸਕੀਮਾਂ ਨੂੰ ਹੇਠਲੇ ਪੱਧਰ 'ਤੇ ਲਾਗੂ ਕੀਤਾ ਜਾ ਰਿਹਾ ਹੈ। ਜੋ ਪੰਚਾਇਤ ਸੰਮਤੀ ਨੇ ਹਰ ਪਿੰਡ ਦੇ ਵਿੱਚ ਬਹੁਤ ਵੱਡੇ ਲੈਵਲ 'ਤੇ ਕੰਮ ਕੀਤੇ ਹੈ, ਪਿੰਡਾਂ ਦੀਆਂ ਗਲੀਆਂ ਨਾਲੀਆਂ, ਸੜਕਾਂ, ਜੋ ਉੱਥੇ ਦੇ ਛੱਪੜ ਨੇ ਉਹਨਾਂ ਦੀ ਸਫਾਈ ਵਿੱਚ ਪੰਚਾਇਤ ਸੰਮਤੀ ਨੇ ਬਹੁਤ ਵੱਡਾ ਰੋਲ ਅਦਾ ਕੀਤਾ ਹੈ। ਬਲੋਕ ਸੰਮਤੀ ਦੀ ਗੱਲ ਕਰਾਂ, ਬਲੋਕ ਸੰਮਤੀ ਸਾਰੇ ਮੈਂਬਰ ਸਾਹਿਬਾਨ, ਚੇਅਰਪਰਸਨ ਮੈਡਮ, ਸਾਰੇ ਬਹੁਤ ਤਰੀਕੇ ਨਾਲ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ। ਸਾਡੇ NK ਸ਼ਰਮਾ ਜੀ MLA ਸਾਹਿਬ ਦੇ ਸਹਿਯੋਗ ਸਦਕਾ ਪਿੰਡਾਂ 'ਚ ਵਿਕਾਸ ਦੇ ਕੰਮਾਂ ਦਾ ਮਿਆਰ ਬਹੁਤ ਹੀ ਉੱਚਾ ਉੱਠਿਆ ਹੈਗਾ। ਪੰਚਾਇਤ ਸਮਿਤੀ ਦੇ ਵੀ ਬਹੁਤ ਧੰਨਵਾਦੀ ਹਾਂ। ਅਸੀਂ ਮਨਰੇਗੇ ਵਿੱਚ ਵੱਧ ਤੋਂ ਵੱਧ ਬਲੋਕ ਵਿੱਚ ਸਭ ਤੋਂ ਵੱਧ ਪੈਸੇ ਵੀ ਖਰਚਣ ਦੀ ਕੋਸ਼ਿਸ਼ ਕਰ ਰਹੇ ਹਾਂ, ਅਤੇ ਜਿੰਨੇ ਵੀ ਵਿਕਾਸ ਦੇ ਕੰਮ ਸਾਡੇ ਪਿੰਡ ਵਿੱਚ ਹੋ ਰਹੇ ਹਨ ਅਸੀਂ ਉਸ ਪ੍ਰਤੀ ਬਹੁਤ ਹੀ ਪੰਚਾਇਤ ਸਮਿਤੀ ਦੇ ਧੰਨਵਾਦੀ ਹਾਂ। ਮੈਂ ਗੁਰਬਿੰਦਰ ਸਿੰਘ ਸਰਾਓ, ਡਿਸਟ੍ਰਿਕਟ ਡਿਵੈਲਪਮੈਂਟ ਐਂਡ ਪੰਚਾਇਤ ਆਫਿਸਰ SAS ਨਗਰ 'ਚ ਤੈਨਾਤ ਹਾਂ। ਸਾਡੇ 3 ਪੰਚਾਇਤ ਸਮਿਤੀਆਂ ਨੇ, ਡੇਰਾਬਸੀ, ਮਾਜਰੀ ਅਤੇ ਖਰੜ। ਇਹ 3 ਪੰਚਾਇਤ ਸਮਿਤੀਆਂ 'ਚ ਸਾਡੇ, ਜਾਂ 3 ਬਲਾਕਾਂ 'ਚ ਕਹਿ ਲਓ ਵੀ, BDO ਵੱਖ ਵੱਖ ਤੈਨਾਤ ਨੇ। ਜਿਹੜਾ ਇੱਥੇ ਡੇਰਾਬਸੀ ਹੈਗਾ ਮੁੰਡਾ ਸੁਰਿੰਦਰ ਸਿੰਘ, ਇਹ ਨਵੇਂ PPSC 'ਚੋਂ ਰਿਕਰੂਟ ਹੋ ਕੇ ਆਇਆ ਅਤੇ ਬੜਾ ਅੱਛਾ ਇਹਦਾ ਰੁਝਾਨ ਹੈ। ਅੱਛਾ, ਸਾਰੀ ਪੰਚਾਇਤ ਸਮਿਤੀ ਨਾਲ ਤਾਲਮੇਲ ਨਾਲ ਸਾਰੀਆਂ ਸਕੀਮਾਂ ਨੂੰ ਬਹੁਤ ਸੁਚਾਰੂ ਢੰਗ ਨਾਲ ਮਤਲਬ ਚਲਾ ਰਿਹਾ ਇਹ। ਅੱਛਾ, ਜਿਹੜੀ ਚੇਅਰਪਰਸਨ ਹੈ, ਮਤਲਬ ਉਹਨਾਂ ਨਾਲ ਇਹਦੀ ਇਕੁਏਸ਼ਨ ਹੈਗੀ ਜਿਹੜੀ ਪੰਚਾਇਤ ਸਮਿਤੀ ਨਾਲ, ਈਵਨ ਹਲਕੇ ਦੇ MLA ਜਿਹੜੇ NK ਸ਼ਰਮਾ ਜੀ ਨੇ, ਚੀਫ ਪਾਰਲੀਮੈਂਟਰੀ ਸੈਕਟਰੀ ਨੇ, ਉਹਨਾਂ ਨਾਲ ਵੀ ਬਹੁਤ ਤਾਲਮੇਲ ਕਰਕੇ ਮਤਲਬ ਸਾਰੇ ਪਿੰਡਾਂ ਦੇ ਵਿਕਾਸ ਦਾ ਕੰਮ ਹੈ ਜਿਹੜਾ ਬੜਾ ਸਿਸਟਮੈਟਿਕਲੀ ਬਹੁਤ ਅੱਛੇ ਢੰਗ ਨਾਲ ਚਲਾ ਰਿਹਾ। ਇਹਨੇ ਇੱਥੇ ਆਉਣ ਤੋਂ ਬਾਅਦ ਜਦੋਂ ਦਾ ਇਹਨੇ ਕਾਰਜਭਾਰ ਸੰਭਾਲਿਆ ਸੁਰਿੰਦਰ ਸਿੰਘ ਨੇ, ਉਦੋਂ ਦਾ ਇਹਨੇ ਬਹੁਤ ਮਤਲਬ ਇਸ ਗੱਲ 'ਚ ਵਾਹਵਾ ਖੱਟੀ ਹੈ, ਅਤੇ ਸਾਰੇ ਡੇਰਾਬਸੀ ਬਲਾਕ ਵਾਲੇ ਲੋਕ ਸਾਰੇ ਖੁਸ਼ ਨੇ। ਪੰਚਾਇਤ ਸਮਿਤੀ ਇੱਕ ਬਹੁਤ ਹੀ ਇੰਟਰੈਗੂਲਰ ਪਾਰਟ ਹੈ ਸਾਡੀ ਰੂਰਲ ਡਿਵੈਲਪਮੈਂਟ ਦਾ। ਪੰਚਾਇਤ ਸਮਿਤੀ ਲੈਵਲ 'ਤੇ ਅਗਰ ਪੋਲਸੀ ਸਹੀ ਤਰ੍ਹਾਂ ਇੰਪਲੀਮੈਂਟ ਹੋ ਜਾਣ ਤਾਂ ਮੇਰੇ ਖਿਆਲ ਵਿੱਚ ਉਹਨਾਂ ਨੂੰ ਗ੍ਰਾਸਰੂਟ ਲੈਵਲ 'ਤੇ ਬਹੁਤ ਹੀ ਵਧੀਆ ਸੁਚੱਜੇ ਢੰਗ ਨਾਲ ਮੇਨਟੇਨ ਕੀਤਾ ਜਾ ਸਕਦਾ। ਜਦੋਂ ਮੈਂ ਯੂਨੀਵਰਸਿਟੀ ਦੇ ਵਿੱਚ ਪੜ੍ਹਦਾ ਸੀ ਤਾਂ ਉਸ ਵੇਲੇ ਮੈਨੂੰ ਲੱਗਦਾ ਸੀ ਕਿ ਸਾਡੀ ਪੋਲਸੀ ਇੰਪਲੀਮੈਂਟੇਸ਼ਨ ਦੇ ਵਿੱਚ ਜਿਹੜੀ ਵੱਡੀ ਰੁਕਾਵਟ ਨੇ ਉਹ ਹੈ ਸਾਡੀ ਪੋਲੀਟੀਕਲ ਵਿਲ ਅਤੇ ਸਾਡੀ ਜਿਹੜੀ ਜਨਰਲ ਅਵੇਅਰਨੈਸ ਜਿਹੜੀ ਲੋਕਾਂ ਦੇ ਵਿੱਚ ਘੱਟ ਹੁੰਦੀ ਹੈ। ਜਦੋਂ ਤੋਂ ਮੈਂ ਬਲਾਕ ਸੰਮਤੀ ਡੇਰਾਬਸੀ ਦੇ ਵਿੱਚ ਕਾਰਜਭਾਰ ਸੰਭਾਲਿਆ ਹੈ ਤਾਂ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਨਾ ਸਿਰਫ ਇੱਥੇ ਮੈਨੂੰ ਐਕਟਿਵ ਪੋਲੀਟੀਕਲ ਸਪੋਰਟ ਮਿਲੀ ਹੈ ਸਾਡੇ ਸ਼੍ਰੀ NK ਸ਼ਰਮਾ ਜੀ ਵੱਲੋਂ ਅਤੇ ਸਮੂਹ ਸਾਡੇ ਪੰਚਾਇਤ ਸੰਮਤੀ ਮੈਂਬਰ, ਚੇਅਰਪਰਸਨ, ਵਾਈਸ ਚੇਅਰਪਰਸਨ ਅਤੇ ਸਮੂਹ ਬਲਾਕ ਦੇ 5 ਸਰਪੰਚ ਸਾਰਿਆਂ ਦੇ ਵਿੱਚ ਇੱਕ ਵਿਕਾਸ ਲਈ ਜਜ਼ਬਾ ਹੈ, ਪਿੰਡਾਂ ਦੇ ਸਰਵ ਪੱਖੀ ਵਿਕਾਸ ਲਈ
आपसी भाईचारक सांझ बनाई रखने लई उन्हां दे विच एक जज्बा है। इसे जज्बे के कारण ही असी जिहड़ियां वख वख स्कीमां सी उन्हां नूं बहुत वधिया ढंग नाल इंप्लीमेंट कर सके। मैं इहदा सारा सेहरा साडी इस टीम नूं दिंदा हाँ जिन्हां दे विच इह जज्बा है कि वह लोक भलाई के कामों के अपना समा देंगे ने। बड़ी खुशी महसूस होंगी है ये दसते हुए कि पिछले चार साल के अंदर साढ़े हल्के साड़ी टीम ब्लॉक समिति सरपंच और पंचायतों की जी मेहनत के नाल योजनावान ढंग से ढंग के नाल इत्थे विकास होया और मैं साड़ी समुची जी ब्लॉक समिति के चेयरमैन साहब वाइस चेयरमैन साहब मैंबर साहब वीडियो साहब और अफसर बधाई भी देवांगा जिन्होंने पूरी कामयाबी दे नाल मैं कह सकदा कि माइलस्टोन जिहड़े इस हल्के च स्थापित किते। जो विकास तुसी देखिया इस च अहम रोल है पिंडां दे लोकां दा, ब्लॉक समिति मैंबरां दा, ब्लॉक डिवेलपमेंट अफसर श्री सुरेंद्र सिंह धालीवाल जी दा ते मौजूदा MLA श्री NK शर्मा जी दा, जिन्हां दी मेहनत प्लैनिंग ते आशावादी सोच कारण ही इलाके दे पिंडां दा विकास पंजाब दे होरां पिंडां तो कई गुना ज़्यादा हो रहा है। ते उम्मीद है ये डिजिटल मैपिंग दी तकनीक पंजाब दे पिंडां ते शहरां दे विकास च एक नील दा पत्थर साबित होवेगी।